ਜਦੋਂ ਦੀ ਅਸੀਂ ਫਰੈਂਚਾਈਜ਼ੀ ਲਈ ਹੈ ਮਤਲਬ ਦੁਆਵਾਂ ਤਾਂ ਮਿਲ ਵੀ ਰਹੀਆਂ ਪਲੱਸ ਇੱਕ ਜਿਸਾ ਕਿਉਂਕਿ ਅਸੀਂ ਰੈਸਟੋਰੈਂਟ ਇੰਡਸਟਰੀ ਤੋਂ ਨਹੀਂ ਹੈ ਬਿਲਕੁਲ ਵੀ ਵਾਈਫ ਪਹਿਲੇ ਕਰਦੀ ਸੀ ਜਿਹੜਾ ਟਿਫਿਨ ਦਾ ਲੋਕ ਸਾਨੂੰ ਮੂੰਹ ਤੇ ਕਹਿ ਕੇ ਜਾ ਰਹੇ ਕਿ ਜਦੋਂ ਵੀ ਅਸੀਂ ਤੁਹਾਡੀ ਚਾਪਾ ਖਾ ਕੇ ਜਾਂਦੇ ਸਨ ਦੂਜੇ ਦਿਨ ਪਰੇਸ਼ਾਨੀ ਨਹੀਂ ਆਉਂਦੀ ਜਿਸਾ ਕਹਿੰਦੇ ਨਾ ਕਦੀ ਬਰਫੀ ਕੁਛ ਹੈ ਸੋ ਕਹਿੰਦੇ ਨਾ ਪੁੰਨ ਨਾਲੇ ਫਲੀਆਂ ਤੇ ਉਹ ਹਿਸਾਬ ਹੈ ਸੋ ਉੱਥੇ ਤੇ ਸਾਨੂੰ ਜਸਟ ਬਿਕੋਜ਼ ਆਫ ਇਹ ਤੰਦੂਰੀ ਚਾਪ ਜੋ ਮਿਸਟਰ ਸਿੰਘ ਤੰਦੂਰੀ ਦੀ ਚਾਪ ਦਾ ਸਾਨੂੰ ਉੱਥੇ ਬਹੁਤ ਨਾਮ ਮਿਲ ਰਿਹਾ ਔਰ ਲੋਕ ਇੱਕ ਦੂਜੇ ਨੂੰ ਆਪੇ ਭੇਜੀ ਜਾ ਰਹੇ ਸਾਨੂੰ ਹਲੇ ਤੱਕ ਪੂਰੀ ਪਬਲਿਸਿਟੀ ਵੀ ਅਸੀਂ ਕਰ ਨਹੀਂ ਪਾਇਆ ਸੋ ਆਈ ਥਿੰਕ ਕਿ ਗੁਰੂ ਨੇ ਇੱਕ ਜੋ ਇਹਨਾਂ ਨਾਲ ਰਿਲੇਸ਼ਨ ਸਾਡਾ ਬਣਾਇਆ ਫਰੈਂਚਾਈਜ਼ੀ ਮੈਂ ਤਾਂ ਕਹਾਂਗਾ ਜਿਤਨੇ ਜਨਰ ਦੀ ਫਰੈਂਚਾਈਜ਼ੀ ਹਰ ਜਗ੍ਹਾ ਲੈ ਸਕਦੇ ਹਾਂ ਬਹੁਤ ਜ਼ਿਆਦਾ ਕਿਉਂਕਿ ਫਰੈਂਚਾਈਜ਼ੀ ਸ਼ੁਰੂ ਹੋਣ ਨਾ ਮੇਰੇ ਖਿਆਲ ਨਾਲ ਦੇ ਰਹੀ ਹੈ ਸਾਨੂੰ ਬਹੁਤ ਫਾਇਦਾ ਹੋਇਆ ਹੁਣ ਅੱਗੇ ਕਿੰਨੀਆਂ ਫਰੈਂਚਾਈਜ਼ੀਜ਼ ਖੋਲ ਚੁੱਕੇ ਹੋ ਸਰ ਤੁਸੀਂ ਹਾਲੇ ਤੱਕ ਕਿੰਨੀ ਫਰੈਂਚਾਈਜ਼ੀ ਖੋਲੀ 28 ਨੇ ਤੇ ਪੰਜ ਹੋਰ ਓਪਨ ਹੋ ਰਹੇ ਨੇ ਪੰਜ ਹੋਰ ਓਪਨ ਹੋ ਰਹੇ ਮੁੰਬਈ ਵਾਲੀ ਫਰੈਂਚਾਈਜ਼ੀ ਅਸੀਂ ਲਈ ਸਰ ਜਿਵੇਂ ਜਿਵੇਂ ਲੋਕ ਚਾਹ ਬਾਣ ਨੇ ਨੌਨ ਵੈਜ ਖਾਣ ਦੇ ਲੱਗਦਾ ਵੀ ਉਹਨਾਂ ਦੀ ਉਹ ਚਾਹ ਤੇ ਜਿਹੜੀ ਕਿ ਇੱਥੋਂ ਵੈਜ ਚਾਹ ਖਾ ਕੇ ਪੂਰੀ ਹੋ ਸਕਦੀ ਐਕਚੁਅਲੀ ਕੀ ਹੁਣ ਆਸਤੇ ਆਸਤੇ ਲੋਕ ਨਾ ਐਨੀਮਲ ਲਵਰਸ ਹੋ ਗਏ ਸਭ ਹੈ ਨਾ ਸੋ ਉਹਨਾਂ ਨੂੰ ਹੁੰਦਾ ਕਿ ਦਿਲ ਤੇ ਕਰ ਰਿਹਾ ਛੋੜਾ ਲੇਕਿਨ ਉਹ ਸਵਾਦ ਜੋ ਹੈ ਉਹ ਫਰੈਂਕਲੀ ਬੋਲਦੇ ਆ ਤੇ ਚਾਹ ਜਿਸਾ ਮੇਰਾ ਇੱਕ ਐਕਟਰ ਫਰੈਂਡ ਹੈ ਗਿਰੀਸ਼ ਇਜ਼ ਅ ਵੈਰੀ ਵੈਲ ਨੋਨ ਐਕਟਰ ਕਹਿੰਦਾ ਭਾਜੀ ਅੱਜ ਤੋਂ ਮੈਂ ਛੱਡਦਾ ਨੌਨ ਵੈਜ ਹੁਣ ਮੈਂ ਨੌਨ ਵੈਜ ਮਿਲ ਗਿਆ ਸੋ ਟੇਸਟ ਹੈ ਪਲੱਸ ਉਸੇ ਪ੍ਰੋਟੀਨਸ ਤੇ ਹੈ ਹੀ ਹੈ ਹੈ ਨਾ ਕਿਉਂਕਿ ਇੱਕ ਤਾਂ ਬਿਨਾਂ ਮੈਦੇ ਦੀ ਚਾਹ ਪਿਆ ਜੋ ਕਿ ਮੁੰਬਈ ਵਿੱਚ ਅਸੀਂ ਪਹਿਲਾਂ ਲੈ ਕੇ ਆਏ ਇਹਨਾਂ ਦੇ ਥਰੂ ਸੋ ਕਿਸੇ ਨੂੰ ਕਨਵਰਟ ਬਿਕੋਜ਼ ਮੈਂ ਝੂਠ ਨਹੀਂ ਬੋਲਾਂਗਾ ਮੈਂ ਐਨੀਮਲ ਲਵਰ ਇਹ ਨਹੀਂ ਹੈ ਜੋ ਖਾਂਦੇ ਮੈਂ ਉਹਨਾਂ ਨਾਲ ਨਫ਼ਰਤ ਨਹੀਂ ਕਰਦਾ ਪਰ ਜੇ ਮੁਹੱਬਤ ਹੈ ਤੇ ਹੈ ਸੋ ਇਸ ਕਰਕੇ ਜਿੰਨਾ ਜਲਦ ਲੋਕ ਕਨਵਰਟ ਹੁੰਦੇ ਮੈਨੂੰ ਅੱਛਾ ਲੱਗਦਾ ਵੈਜ ਫਿਸ਼ ਕਹਿ ਰਹੇ ਹੋ ਵੈਜ ਫਿਸ਼ ਕਿਵੇਂ ਟੇਸਟ ਦੇਲੋਗੇ ਪੇਸ਼ਾ ਟੇਸਟ ਦਾ ਚੱਕਰ ਇਹ ਕਿ ਮੈਨੂੰ ਤਾਂ 30 ਸਾਲ ਤੋਂ ਯਾਦ ਹੀ ਨਹੀਂ ਕੋਈ ਵੀ ਟੇਸਟ ਇੱਕ ਬੰਗਾਲੀ ਆਇਆ ਸੀ ਸਾਡੇ ਕੋਲ ਜਦੋਂ ਸਾਡਾ ਘਾਟ ਕੋਪਰ ਸੀਗਾ ਉਹ ਖਾਇਆ ਕਹਿੰਦਾ ਮਜ਼ਾ ਆ ਗਿਆ ਕਹਿੰਦਾ ਐਸੇ ਲੱਗ ਰਿਹਾ ਕਿ ਮੈਂ ਫਿਸ਼ ਖਾ ਰਹਾ ਫਿਰ ਮੈਂ ਇਹਨੂੰ ਕਿਹਾ ਮੈਂ ਕਿਹਾ ਜੇ ਬੰਗਾਲੀ ਕੀ ਤਾਰੀਫ ਕਰ ਗਈ ਨਾ ਫਿਰ ਤੇ ਪਾਸ ਹੀ ਤੇ ਇੱਥੇ ਆ ਕੇ ਮਤਲਬ ਮੈਨੂੰ ਐਵਰੀ ਮੰਥ ਸ਼ਾਰਟੇਜ ਹੋ ਰਹੀ ਹੈ ਮਤਲਬ ਮੇਰਾ ਮਾਲ ਖਤਮ ਹੋ ਜਾਂਦਾ ਫਿਰ ਅਸੀਂ ਇਹਨਾਂ ਦੇ ਪਿੱਛੇ ਲੱਗਦੇ ਹਾਂ ਕਿ ਮਾਲ ਜਲਦੀ ਭੇਜੋ ਸਾਡੀ ਫਿਸ਼ ਬਹੁਤ ਵਿਕ ਰਹੀ ਹੈ ਔਰ ਇੱਕ ਹੋਰ ਚਾਪ ਹੈ ਜੋ ਮੇਰੇ ਖਿਆਲ ਨਾਲ ਚਿਕਨ ਟੇਸਟ ਕਰਦੀ ਲੋਕ ਸਾਨੂੰ ਉਹ ਕਹਿੰਦੇ ਆ ਉਹ ਬਹੁਤ ਜ਼ਿਆਦਾ ਵਿਕ ਰਹੀ ਹੈ ਸਾਡੇ ਕੋਲ ਉੱਥੇ ਠੀਕ ਹੈ ਮੈਨੂੰ ਬਹੁਤ ਵਧੀਆ ਡੇ 1 ਤੋਂ ਰਿਸਪੌਂਸ ਬਹੁਤ ਹੀ ਵਧੀਆ ਮਿਲ ਰਿਹਾ ਕਿਉਂਕਿ ਜੋ ਅਸੀਂ ਸੋਇਆ ਚਾਪਸ ਇਹਨਾਂ ਤੋਂ ਪ੍ਰੋਵਾਈਡ ਕਰ ਰਹੇ ਹਾਂ ਕਸਟਮਰਸ ਨੂੰ ਉਹਨਾਂ ਨੂੰ ਮਤਲਬ ਇਹ ਖਾਣ ਤੋਂ ਬਾਅਦ ਇਹ ਨਹੀਂ ਲੱਗਦਾ ਕਿ ਨੌਨ ਵੈਜ ਨਹੀਂ ਖਾ ਰਹੇ ਵੈਜ ਵਿੱਚ ਅਸੀਂ ਨੌਨ ਵੈਜ ਦਾ ਟੇਸਟ ਦੇ ਰਹੇ ਹਾਂ ਦੇਖੋ ਆਪਣਾ ਨੌਨ ਵੈਜ ਦਾ ਕੋਈ ਟੇਸਟ ਨਹੀਂ ਹੁੰਦਾ ਮੁਰਗੇ ਦਾ ਕੋਈ ਟੇਸਟ ਨਹੀਂ ਹੈ ਟੇਸਟ ਸਾਰਾ ਮਸਾਲਿਆਂ ਦਾ ਔਰ ਜੋ ਅਸੀਂ ਉਹਨਾਂ ਨੂੰ ਜਿਸ ਤਰ੍ਹਾਂ ਪ੍ਰੈਜੈਂਟ ਕਰਦੇ ਹਾਂ ਉਸਦਾ ਟੇਸਟ ਹੈ ਸੋ ਚਾਪ ਜੋ ਸਾਡੀ ਚਾਪ ਹੈ ਉਹ ਵੀ ਪਿਓਰ ਚਾਪ ਹੈ ਬਿਨਾਂ ਮੈਦੇ ਤੋਂ ਚਾਪ ਹੈ ਜਿਸ ਕਰਕੇ ਉਸਦਾ ਟੇਸਟ ਬਹੁਤ ਹੀ ਅਲੱਗ ਹੈ ਤੁਸੀਂ ਜੇ ਮੈਦੇ ਵਾਲੀ ਚਾਪ ਖਾ ਕੇ ਦੇਖੋਗੇ ਔਰ ਇਹ ਵਾਲੀ ਚਾਪ ਖਾਓਗੇ ਤੁਹਾਨੂੰ ਆਪਣੇ ਆਪ ਡਿਫਰੈਂਸ ਫਰਕ ਲੱਗੇਗਾ ਜਿਵੇਂ ਸਰਦਾਰ ਜੀ ਤੁਸੀਂ ਪਹਿਲਾਂ ਟਿਫਨ ਸਰਵਿਸ ਕਰ ਇਹ ਕਿਵੇਂ ਸੋਚਿਆ ਤੁਹਾਡੇ ਦਿਮਾਗ ਚ ਕਿਵੇਂ ਆਈਡੀਆ ਆਇਆ ਜੀ ਟਿਫਨ ਸਰਵਿਸ ਮੈਂ ਪਹਿਲੇ ਘਰੋਂ ਕਰਦੀ ਹੁੰਦੀ ਸੀ ਔਰ ਉਸ ਤੋਂ ਬਾਅਦ ਥੋੜੀ ਤਬੀਅਤ ਖਰਾਬ ਹੋਈ ਸਰਜਰੀ ਹੋਈ ਤੇ ਮੈਨੂੰ ਬੈੱਡ ਰੈਸਟ ਹੋ ਗਿਆ ਮੈਨੂੰ ਬੰਦ ਕਰਨਾ ਪਿਆ ਉਹ ਕੰਮ ਕਿਤੇ ਨਾ ਕਿਧਰੇ ਅੰਦਰ ਮੈਨੂੰ ਸੀਗਾ ਕਿ ਮੈਨੂੰ ਆਪਣਾ ਰੈਸਟੋਰੈਂਟ ਖੋਲਣਾ ਹੈ ਦਿੱਲੀ ਜਦੋਂ ਅਸੀਂ ਆਏ ਤੇ ਹਸਬੈਂਡ ਪਹਿਲੇ ਇਹਨਾਂ ਦੀ ਖਾ ਕੇ ਗਏ ਸੀਗੇ ਚਾਪ ਤੇ ਕਹਿੰਦੇ ਇਹਨਾਂ ਦੀ ਚਾਪ ਜੋ ਹੈ ਪੂਰੇ ਮੈਂ ਮਤਲਬ ਇੰਡੀਆ ਵਿੱਚ ਕਿਧਰੇ ਨਹੀਂ ਮਿਲੇਗੀ ਫਿਰ ਇਹ ਮੈਨੂੰ ਲੈ ਕੇ ਆਏ ਦਿੱਲੀ ਮੈਂ ਖਾਧੀ ਫਿਰ ਮੈਨੂੰ ਉਸ ਦਿਨ ਹੀ ਹੋ ਗਿਆ ਮੈਂ ਉਸੇ ਦਿਨ ਵੀਰ ਜੀ ਨੂੰ ਬੋਲ ਦਿੱਤਾ ਵੀਰ ਜੀ ਤੁਸੀਂ ਸਾਨੂੰ ਫਰੈਂਚਾਈਜ਼ੀ ਦੋਗੇ ਤਾਂ ਮਨਾ ਕੀਤਾ ਸੀ ਨਾ ਮੈਡਮ ਅੱਜ ਪਟਿਆਲਾ ਦੇ ਵਿੱਚ ਓਪਨਿੰਗ ਹੈ ਪਟਿਆਲੇ ਦੇ ਲੋਕਾਂ ਨੂੰ ਕੀ ਮੈਸੇਜ ਮੈਂ ਇਹੀ ਬੋਲਾਂਗਾ ਕਿ ਆ ਕੇ ਖਾ ਕੇ ਜ਼ਰੂਰ ਵੇਖੋ ਔਰ ਤੁਹਾਨੂੰ ਆਪਣੇ ਆਪ ਡਿਫਰੈਂਸ ਪਤਾ ਚੱਲੇਗਾ ਇਸ ਚਾਪ ਦਾ ਔਰ ਦੂਜੀ ਚਾਪ ਦਾ ਸਾਡੇ ਕੋਲ 3 ਸਾਲ ਤੋਂ ਪਹਿਲੇ ਦਿਨ ਵਾਲਾ ਕਸਟਮਰ ਅੱਜ ਵੀ ਆਉਂਦਾ ਹੈ ਸੋ ਆਈ ਥਿੰਕ ਦੈਟ ਇਜ਼ ਅ ਅਚੀਵਮੈਂਟ ਪਹਿਲੇ ਦਿਨ ਵਾਲਾ ਕਸਟਮਰ 3 ਸਾਲ ਲਗਾਤਾਰ ਆ ਰਿਹਾ ਔਰ ਕਈ ਵਾਰ ਅਸੀਂ ਹੱਸਦੇ ਹਾਂ ਔਰ ਦੂਜੇ ਟੇਬਲ ਤੇ ਬਹਿ ਕੇ ਦੂਜੇ ਨੇ ਕਰਨ ਕੀ ਇਹ ਚਾਪ ਕੋਈ ਕੀ ਚਾਪ ਆਈ ਥਿੰਕ ਦੈਟ ਇਜ਼ ਅਨ ਅਚੀਵਮੈਂਟ 85 ਸਾਲ ਵਾਲੀ ਲੇਡੀ ਇਹਨੂੰ ਜੱਫੀ ਪਾ ਕੇ ਰੋਈ ਜਦੋਂ ਅਸੀਂ ਘਾਟ ਕੋਪਰ ਤੋਂ ਸ਼ਿਫਟ ਹੋਏ ਮਲਾਡ ਕਿ ਬੇਟੀ ਅਬ ਮੈਂ ਕਹਾਂ ਖਾਣਾ ਖਾਊਂਗੀ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਚੀਜ਼ ਆਥੈਂਟਿਕ ਹੁੰਦੀ ਹੈ ਉਹ ਤੁਹਾਡੀ ਬਾਡੀ ਵੀ ਤੁਹਾਨੂੰ ਦੱਸ ਦਿੰਦੀ ਹੈ ਸੋ ਵੀ ਆਰ ਵੈਰੀ ਹੈਪੀ ਸੋ ਆਈ ਹੋਪ ਸਾਰੇ ਇੱਕ ਵਾਰ ਟਰਾਈ ਕਰਨਗੇ ਤੇ ਆਪੇ ਪਤਾ ਚੱਲ ਜਾਏ ਦੇਖੋ ਜੀ ਮੈਦੇ ਵਾਲੀ ਚਾਪ ਨਾ ਲਗਭਗ ਸਾਰੀ ਜਗ੍ਹਾ ਲੋਕੀ ਖਾਂਦੇ ਆ ਔਰ ਚੱਲ ਵੀ ਹੋ ਹੀ ਰਹੀ ਹੈ ਬਟ ਸਾਡੇ ਕੋਲ ਜਿਹੜਾ 0% ਮੈਦਾ 100% ਸੋਇਆ ਬੋਰਡ ਤੇ ਵੀ ਸਪੈਸ਼ਲ ਲਿਖਿਆ ਹੋਇਆ ਤੇ ਕਨਸੈਪਟ ਕੀ ਹੈ ਸਾਰਾ ਵੈਜੀਟੇਰੀਅਨ ਫੂਡ ਹੈ ਤੇ ਟੇਸਟ ਬਿਲਕੁਲ ਨੌਨ ਵੈਜ ਦੀ ਤਰ੍ਹਾਂ ਕੋਈ ਵੀ ਆਏਗਾ ਆਪਣਾ ਡਿਫਰੈਂਸ ਨਹੀਂ ਦੱਸ ਸਕਦਾ ਨੌਨ ਵੈਜ ਤੇ ਵੈਜੀਟੇਰੀਅਨ ਚ ਤੇ ਸਾਰਾ ਪਲਾਂਟ ਬੇਸ ਮੀਟ ਹੈ ਪਿਓਰ ਸੋਇਆ ਦਾ ਬਣਦਾ ਮਤਲਬ ਇਹਦੀ ਲੈਬ ਰਿਪੋਰਟ ਵਗੈਰਾ ਸਭ ਕੁਝ ਹੈ ਆਪਣੇ ਕੋਲ ਤੇ ਐਡਰੈਸ ਹੈਗਾ ਸ਼ਾਪ ਨੰਬਰ 173 ਅਰਬਨ ਸਟੇਟ ਫੇਸ 2 ਤੇ ਤੰਦੂਰੀ ਅੱਟ ਸਾਡੀ ਫਰੈਂਚਾਈਜ਼ੀ ਅਸੀਂ ਲਿੱਤੀ ਹੈ ਫਰੀਦਾਬਾਦ ਵਾਲਿਆਂ ਦੀ ਤੇ ਇੱਥੇ ਜਿੰਨਾ ਕੁ ਹੋ ਸਕੇ ਕਸਟਮਰ ਵੱਧ ਤੋਂ ਵੱਧ ਆਵੇ ਤੇ ਨੌਨ ਵੈਜ ਵਾਲਾ ਟੇਸਟ ਵੈਜ ਵਾਲਾ ਨੌਨ ਵੈਜ ਟੇਸਟ ਲਵੇ ਸਰ ਕੰਪੀਟੀਸ਼ਨ ਬਹੁਤ ਆ ਜਿਹੜੀ ਜਗ੍ਹਾ ਤੁਸੀਂ ਫਰੈਂਚਾਈਜ਼ੀ ਲਈ ਹੈ ਆਸ-ਪਾਸ ਸਾਰੀਆਂ ਦੁਕਾਨਾਂ ਇੱਕੋ ਜਿਹੀਆਂ ਕਿਸ ਤਰੀਕੇ ਨਾਲ ਅਲੱਗ ਦੇਖਾਂਗੇ ਆਪਾਂ ਬਾਕੀ ਮਾਰਕ ਅਲੱਗ ਇਸ ਤਰ੍ਹਾਂ ਕਿ ਅਲੱਗ-ਅਲੱਗ ਟੇਸਟ ਹੈ ਅਲੱਗ-ਅਲੱਗ ਹਰ ਚੀਜ਼ ਵੈਰਾਈਟੀ ਹੈ ਔਰ
ਫਿਸ਼ ਜਿਹੜੀ ਆਪਾਂ ਨੋਨ ਵੈਜ ਦੇ ਵਿੱਚ ਖਾਂਦੇ ਹਾਂ ਉਹ ਆਪਾਂ ਵੈਜ ਦੇ ਵਿੱਚ ਦੇ ਰਹੇ ਹਾਂ ਉਹ ਇੱਥੇ ਮਾਰਕੀਟ ਦੇ ਵਿੱਚ ਜਾਂ ਪਟਿਆਲੇ ਦੇ ਵਿੱਚ ਮੈਂ ਕਹਿੰਦਾ ਨਹੀਂ ਹੈਗੀ। ਬਿਲਕੁਲ ਜੀ, ਕੋਈ ਮੈਸੇਜ ਲੋਕਾਂ ਨੂੰ? ਬਸ ਇਹੀ ਕਹਿੰਦਾ ਵੀ ਆਓ ਟੇਸਟ ਕਰੋ ਅਤੇ ਤੁਹਾਨੂੰ ਪਤਾ ਲੱਗ ਜਾਏਗਾ।